ಚಮಣಿ ಅಖಂಡ ಸಬ್ ಮೇ ವ್ಯಾಪಕ ತೇಜಿ ಹೈ ತೇಜಿ ಹೈ ಮಾ ಜ್ವಾಲಾ ಜೀ ಕಾ ಪ್ರಚಂಡ ಹೇ ಜ್ವಾಲಾ ಜಗ ಜನನಿ ಮೇರಿ ರಕ್ಷಾ ಕರೋ ಮೇರೆ ದುಃಖಿ ಔರ ಸಭಿ ಕಲೆ ಶರದಾ ಅವರಿಗ ಶಿವಾಸ ಸೇ ಮೈ ತೇರಿ ಜ್ಯೋತಿ ಜಗಾ ತೇರಾ ಹೀ ಮೈನು ಆಸರಾ ತೇರೇ ಹೀ ಗುರಿ ಕಾ ತೇರಾ ಹೀ ಮೈನು ಆಸರಾ Yeah.
Keep it going.
ਜੀ ਬਾਜੀ ਮੈਂ ਪਹਿਲਾਂ ਕਿਹਾ ਸੀ ਸੰਗਤ ਤਾਂ ਬਹੁਤ ਹੈ ਜੀ ਪਰ ਜੈਕਰ ਦੀ ਬਾਜੀ ਬਿਲਕੁਲ ਨਹੀਂ ਆ ਰਹੀ ਬਗਜਨੋ ਇਹ ਉਹ ਮਾਂ ਜੇ ਦੁੱਧ ਵਾਲਨ ਦੁੱਧ ਦਿੰਦੀ ਪੁੱਤ ਵਾਲਨ ਪੁੱਤ ਦਿੰਦੀ ਧਨ ਵਾਲਨ ਧਨ ਦਿੰਦੀ ਹੈ ਪਰ ਦਿੰਦੀ ਉਸ ਨੂੰ ਹੈ ਜਿਸ ਬਗਜੂ ਨੇ ਭੋਲੀ ਮਾਤੇ ਵਿਸ਼ਵਾਸ ਹੈ ਜਿਸ ਬਗਜੂ ਨੇ ਭੋਲੀ ਮਾਤੇ ਵਿਸ਼ਵਾਸ ਹੈ ਉਹ ਹੱਥ ਖੜੇ ਕਰਕੇ ਮੈਂ ਜਕਾਰਾ ਬੋਲੂਗਾ ਜਿਸ ਬਗਜੂ ਨੇ ਭੋਲੀ ਮਾਤੇ ਵਿਸ਼ਵਾਸ ਨਹੀਂ ਹੈ ਉਸ ਨੂੰ ਅਸੀਂ ਕਹਿਣ ਲੱਗਿਆ ਮਜਬੂਰ ਨਹੀਂ ਕਰਾਂਗੇ ਬੜੀ ਸੱਚੇ ਦਰਬਾਰ ਕੀ ਜੈ ਦਰਬਾਰ ਕੀ ਦਰਬਾਰ ਕੀ ਵਾਹ ਜੀ ਵਾਹ ਸਰ ਹਲੇ ਤੱਕ ਪੈਂਦੀ ਮੈਂ ਹੱਥ ਥੱਲੇ ਨਹੀਂ ਕੀਤਾ ਮੇਰੇ ਵੀਰ ਜੀ ਹੱਥ ਥੱਲੇ ਨਹੀਂ ਕੀਤਾ ਜਿਸ ਬਗਜੂ ਨੇ ਸਮਾਨ ਦੋ ਹੱਥ ਤੇਰੇ ਹੱਥ ਖੜੇ ਕਰ ਲਓ ਜਿਸ ਬਗਜੋ ਨੂੰ ਇਸ ਮਾਂ ਨੇ ਦੋ ਹੱਥ ਦਿੱਤੇ ਨੇ ਹੱਥ ਖੜੇ ਕਰ ਲਓ ਔਰ ਤਾੜੀ ਦਾ ਸਾਥ ਦੇਣਾ ਜਿਸ ਮਹਾਮਾਈ ਨੂੰ ਇਸ ਘਰ ਦੇ ਵਿੱਚ ਬੁਲਾਉਣਾ ਹੈ ਤਾਂ ਆਪਣੀਆਂ ਤਕਦੀਰਾਂ ਚਮਕਾਣੀਆਂ ਨੇ ਕਿਸ ਤਰ੍ਹਾਂ ਕੇ ਜੈ ਜੈ ਸ਼ੇਰਾ ਵਾਲੀਏ ਮਾਂ ਜੈ ਜੈ ਲਾਤਾ ਜੈ ਜੈ ਸ਼ੇਰਾ ਵਾਲੀਏ ਮਾਂ ਜੈ ਜੈ ਲਾਤਾ ਵਾਲੀਏ ਮਾਂ ਜੈ ਜੈ ਸ਼ੇਰਾ ਵਾਲੀਏ ਮਾਂ ਜੈ ਜੈ ਲਾਤਾ ਵਾਲੀਏ ਮਾਂ ਜੈ ਜੈ ਸ਼ੇਰਾ ਵਾਲੀਏ ਮਾਂ ਜੈ ਜੈ ਲਾਤਾ ਲਾਡਲੇ ਗਣੇਸ਼ ਨੂੰ ਮਨਾਇਆ ਜਾਂਦਾ ਹੈ ਇਸ ਤਰ੍ਹਾਂ ਸਾਡੀ ਵੀ ਇਸ ਪਾਰਟੀ ਦਾ ਅਸੂਲ ਹੈ ਪਹਿਲੇ ਲਾਡਲੇ ਗਣੇਸ਼ ਨੂੰ ਮਨਾਵਾਂਗੇ ਉਸ ਤੋਂ ਬਾਅਦ ਤੁਹਾਨੂੰ ਸੁੰਦਰ ਸੁੰਦਰ ਬੇਨਤੀਆਂ ਸੁੰਦਰ ਸੁੰਦਰ ਇਤਿਹਾਸ ਆਵਾਂਗੇ ਸਾਰੀ ਸੰਗਤ ਨੂੰ ਵੀ ਨਚਾਵਾਂਗੇ ਤੋ ਲਾਡਲੇ ਗਣੇਸ਼ ਨੂੰ ਮਨਾਉਣ ਦੇ ਲਈ ਆ ਰਹੇ ਨੇ ਇਸ ਪਾਰਟੀ ਦੇ ਪ੍ਰਧਾਨ ਸਾਡੇ ਭੂਸ਼ਣ ਜੀ ਮਦਾਨ ਸੱਚੀਆਂ ਜੋਤਾਂ ਵਾਲੀ ਮਾਤਾ ਤੁਹਾਡੀ ਸਦਾ ਹੀ ਜੈ ਲੌਂਕੜਾ ਵੀਰ ਠਾਕੁਰ ਤੁਹਾਡੀ ਸਦਾ ਹੀ ਜੈ ਕਿਰਪਾਲ ਬਾਬਾ ਖੇਤਰਪਾਲ ਜੀ ਪੈਰੋ ਤੁਹਾਡੀ ਸਦਾ ਹੀ ਜੈ ਆਓ ਕਹਿੰਦੇ ਨੇ ਕਿ ਪਰੰਪਰਾ ਦੇ ਅਨੁਸਾਰ ਕੋਈ ਵੀ ਸ਼ੁਭ ਕੰਮ ਕਰੀਏ ਵਿਆਹ ਸ਼ਾਦੀ ਜਗਰਾਤੇ ਸਤਸੰਗ ਚੌਂਕੀਆਂ
मूवी वाला जब भी फोटो खींचता है एक हाथ क्यों मिलता है सरदारी थोड़ा पीछे हो गई लाडली गणेश महाराज की आराधना 33 करोड़ देवी देवतियां का दिता हुआ वरदान है इस गणपत पहले गणपत पूजिए पाछे करिए काज सभा के अंदर बैठ के मूरी पत्र रखियो महाराज आओ हाँ जी ये मूवी वाले की लाइट किताब निकालो भाई ओके थैंक यू करिए गणपति जी गणेश मनाइए कि सारे काम रास होंगे जिनी भी संगत दरबार के बैठी है तो कुछ नहीं मंगते एक सिर्फ जयकारे की आवाज जयकारा दे दो बस बोलो सच्चे दरबार की एक खास करके ख्याल रखा जी जगराते बैठे हैं सारी रात आप जयकारा ही बोलने जिनी देर तक सवेरे आरती नहीं होंगी 108 जयकारे पूरे होंगे जो मर्जी बैठ के मगर गिनी जाए असं दसा ताराने की कथा भी किन्ने जयकारे हो गए बाकी किन्ने रह गए काका जी इधर मेरे कड़ी जगह मगर वो दो बोरियां भर के रख देगा ना दिन गट्टिया पा के बन के रख दूंगा ठीक है रोड़ा नहीं पाना इधर मेरे कड़ी ध्यान करना खास करके आओ लाडले गणेश महाराज की आराधना करिए के गणपति जी गणेश नु मनाइए सारे कमरास हो वन टू थ्री सारे कम रात हो गए हर कम ना पैदा कीजिए सारे कम रात हो गए
बोलिए गणपत महाराज की जय। आओ हनुमान जी की हाजरी कहते जिथे भी असं जगराता करते हैं उतें असं हनुमान जी का पहरा जरूर लगाने साड़ी जग्गा फैमिली दरबार के मत्था टेकन वास्ते तैयार ही है मलोट शहर तो इन दिनों साढ़े सुनेजा साहब साहब आओ महाराणी दरबार के कहते अभी जिथे भी जागरण करते हैं उत्थे असी हनुमान जी का पहरा हर जगराते दे विच लगाने अज तो अगर दस साल पिछे चले जाइए तो मेरे ख्याल दे विच कोई साला सर का नाम नहीं जानता सी अज तो दस साल पिछे चले जाइए कोई भी साला सर का नाम नहीं जानता सी कि उत्थे बाबा बैठा अज मेरे ख्याल लोग कोई दिन नहीं छड़दे कोई दिन कि जेड़ा कि उस दरबार से नहीं जाते लोग साला सर धनी वीर बजरंग बली हनुमान जेड़ की महारानी के अगे चलते नहीं भगवान श्री राम के सारे कारण हनुमान जी ने रास दिए आओ हनुमान जी का पहरा इस दर जागरण के लगाइए आओ राजस्थानी भाषा के अंदर अंदर बाबा जी की आराधना के मन रे के मन रे जे तू बाबा जी ने ध्यासी कष्ट तेरा सगड़ा कट जा जेड़ा मेरे वर्गा एक जमात पढ़िया होगा उन्हें पता होगा भी सगड़ा कि जेड़ा मेरे वर्गा एक जमात पढ़िया होगा उन्हें पता होगा मसे सगड़ा कि क्योंकि राजस्थानी भाषा है सगड़ा मैंने सारे दुख कट दे मेरे मालका आओ बालाजी की हाजरी लगाइए स्टार्ट Oh,
ਬੈਠੇ ਜੋ ਬਜਰੰਗੀ ਨੇ ਕਿਉਂਕਿ ਮੇਰਾ ਇਹ ਬਰਾਬਰ ਹੀ ਬੋਲੀ ਜਾਂਦਾ ਕਿਉਂਕਿ ਇਹਨੂੰ ਵੀ ਪਤਾ ਵੀ ਅੱਜ ਥੋੜ੍ਹੀ ਸਾਨੂੰ ਕਿਸੇ ਗੱਲ ਦੀ ਮੁਸ਼ਕਿਲ ਹੈਗੀ ਹੈ ਇਹਨੂੰ ਜ਼ਿਆਦਾ ਪਤਾ ਪਤਾ ਕਿਉਂਕਿ ਜਿਹੜਾ ਸਾਡੇ ਨਾਲ ਚੱਲਦਾ ਉਹ ਸਾਨੂੰ ਪਤਾ ਹੁੰਦਾ ਕਿਉਂਕਿ ਇਸ ਤੋਂ ਬਾਅਦ ਭਤੀਜ ਮੇਰਾ ਬਾਹਰ ਬੈਠਾ ਵੀ ਕੀ ਲੜ ਲੜ ਜਿੰਨਾ ਕੀ ਗਾਣਾ ਕਿ ਉਹਨੂੰ ਮੈਨੂੰ ਮੈਨੂੰ ਉਹਦਾ ਪਤਾ ਵੀ ਉਹ ਕਿੱਥੇ ਗਾਊਗਾ ਤੇ ਕੀ ਕਰੂਗਾ ਕਿਉਂਕਿ ਮਹਿਸੂਸ ਹੋਣ ਲੱਗ ਪੈਂਦਾ ਵੀ ਆਪਣੇ ਆਪ ਨੂੰ ਵੀ ਕੁਝ ਨਾ ਕੁਝ ਸਾਡੇ ਚੱਲ ਕਮੀ ਚੱਲ ਰਹੀ ਇੱਕ ਠੰਡ ਅੱਜ ਕਹਿੰਦੀ ਮੈਂ ਹੀ ਆਈ ਜਦੋਂ ਮੈਂ ਆਇਆ ਮੋਟਰਸਾਈਕਲ ਲੈ ਕੇ 8:30 ਵਜੇ ਮੈਂ ਕਿਹਾ ਯਾਰ ਮੈਂ ਜਗਰਾਤੇ 'ਤੇ ਪਹੁੰਚੂਗਾ ਕਿਹੜੇ ਹਿਸਾਬ ਨਾਲ ਬੰਦੇ ਨੂੰ ਬੰਦਾ ਤਾਂ ਨਜ਼ਰ ਨਹੀਂ ਆ ਰਿਹਾ ਅੱਗੋਂ ਦੇਖਿਆ ਕਿ ਟੈਂਪੂ ਡੂ ਡੂ ਕਰਦਾ ਜਾਈ ਜਾਵੇ ਮੈਂ ਕਿਹਾ ਲੈ ਵੀ ਆ ਚੱਲਿਆ ਇਹਦੇ ਨਾਲ ਹੀ ਜਾਣਾ ਆਪਾਂ ਜੀ ਐਨੂੰ ਚਲਾ ਗਿਆ ਤੇ ਫਿਰ ਮੈਂ ਵੀ ਐਨੂੰ ਚੱਲ ਜੂਗਾ ਇਦੋਂ ਦੀ ਐਨੂੰ ਆ ਜਾਊਗਾ ਜੀ ਐ ਮੁੜ ਗਿਆ ਉਹ ਰੱਬ ਦੀ ਕਰ ਰਿਹਾ ਸੀ ਕਿ ਮੈਂ ਐ ਮੁੜ ਗਿਆ ਉਹ ਐ ਹੀ ਮੁੜ ਗਿਆ ਮੈਂ ਕਿਹਾ ਯਾਰ ਆ ਵੀ ਕੰਮ ਠੀਕ ਹੈ ਪਤਾ ਨਹੀਂ ਲੱਗਿਆ ਕਿਹੜੇ ਹਿਸਾਬ ਨਾਲ ਕਿਉਂਕਿ ਇਹ ਮਾਲਕਾਂ ਦੀ ਰਜ਼ਾ ਹੈ ਇਹਨਾਂ ਦੀ ਰਜ਼ਾ ਵੀ ਕਿਹੜੇ ਹਿਸਾਬ ਨਾਲ ਬੰਦਾ ਹੁਣ ਕਿਉਂਕਿ ਜਾਗਰਣ ਸਾਡੇ ਕੋਲ ਲਗਾਤਾਰ ਅਸੀਂ ਪਰਸੋਂ 21 ਤਰੀਕ ਨੂੰ ਚਿੰਤਪੁਰਨੀ ਮਹਾਰਾਣੀ ਦੇ ਦਰਬਾਰ ਦੇ ਵਿੱਚ ਚੌਕੀ ਲਾਉਣ ਵਾਸਤੇ ਜਾਣਾ ਹੈ ਦੇਖੋ ਸਵੇਰੇ 5 ਵਜੇ ਚੱਲਾਂਗੇ ਤੇ ਸ਼ਾਮ ਨੂੰ ਜਾ ਕੇ ਪਹੁੰਚਾਂਗੇ ਤੇ ਰਾਤ ਨੂੰ ਚੌਕੀ ਕਰਕੇ 2-3 ਵਜੇ ਉੱਥੇ ਫਿਰ ਵਾਪਸ ਚੱਲ ਪੈਣਾ ਐਤਵਾਰ ਤਾਂ ਫਿਰ ਕੀਰਤਨ ਜਿਨ੍ਹਾਂ ਨੇ ਇਹਨਾਂ ਨੇ ਹਾਜ਼ਰੀ ਜਿਹੜੇ ਹਿਸਾਬ ਦੀ ਲੈਣੀ ਹੈ ਤੇ ਇਹਨਾਂ ਦੇ ਹਿਸਾਬ ਦੀ ਹਾਜ਼ਰੀ ਭਰੀ ਜਾਂਦੀ ਹੈ ਕਿ ਆਪਾਂ ਕਹਿ ਦਈਏ ਕਿ ਅੱਜ ਆਪਾਂ ਬੈਠੇ ਹਾਂ ਤੇ ਆਪਾਂ ਆਪਣੇ ਮਤਬਲ ਨੂੰ ਬੈਠੇ ਇਹਦੇ ਮਤਬਲ ਨੂੰ ਨਹੀਂ ਬੈਠੇ ਕਿਉਂਕਿ ਅੱਜ ਦੇ ਦਰਬਾਰ ਦੇ ਵਿੱਚ ਆਪਾਂ ਕੁਝ ਲੈਣ ਵਾਸਤੇ ਬੈਠੇ ਹਾਂ ਦੇ ਆਪਾਂ ਇਹਨੂੰ ਪੁੱਜ ਨਹੀਂ ਸਕਦੇ ਕਿਉਂਕਿ ਇਹ ਮਹਾਰਾਣੀ ਐਸੀ ਹੈ ਦੁੱਧ ਵਾਲੇ ਨੂੰ ਦੁੱਧ ਪੁੱਤ ਵਾਲੇ ਨੂੰ ਪੁੱਤ ਧਨ ਵਾਲੇ ਨੂੰ ਧਨ ਦੌਲਤ ਮੰਗਣ ਵਾਲੇ ਨੂੰ ਦੌਲਤ ਸ਼ੌਹਰਤ ਮੰਗਣ ਵਾਲੇ ਨੂੰ ਸ਼ੌਹਰਤ ਤੇ ਭਗਵਤੀ ਮਾਂ ਬਖਸ਼ਦੀ ਹੈ ਉਹ ਦਿੰਦੀ ਹੈ ਉਹ ਦਿੰਦੀ ਦੇਖੀ ਹੈ ਕਿਉਂਕਿ ਇਹਨਾਂ ਦੇ ਸਬੂਤ ਅਸੀਂ ਆਪ ਖੁਦ ਖੜੇ ਹਾਂ ਇਹਦੇ ਕੋਲ ਜੋ ਮੰਗਿਆ ਸੋਈ ਇਹਨੇ ਸਾਨੂੰ ਦਿੱਤਾ ਇਸ ਤੋਂ ਉੱਤੇ ਹੋਰ ਕੁਝ ਨਹੀਂ ਚਾਹੀਦਾ ਕਿਉਂਕਿ ਹਾਜ਼ਰੀਆਂ ਲੱਗਣੀਆਂ ਤੇ ਦਰਬਾਰ ਦੀ ਲੱਗਣੀਆਂ ਸਾਡੇ ਦਰਬਾਰ ਦੀ ਆਣੀ ਕਿਉਂਕਿ ਸਾਡੀ ਤਾਂ ਇੱਕ ਡਿਊਟੀ ਲੱਗੀ ਹੈ ਇੱਕ ਸਾਡੀ ਤਾਂ ਡਿਊਟੀ ਲੱਗੀ ਹੈ ਕਹਿੰਦੀ ਅਸੀਂ ਹਾਜ਼ਰੀ ਭਰਦੇ ਹਾਂ ਔਰ ਜਿੰਨੀ ਸੰਗਤ ਦਰਬਾਰ ਦੇ ਵਿੱਚ ਬੈਠੀ ਹੈ ਉਹਨਾਂ ਦੀ ਹਾਜ਼ਰੀ ਨਾਲ ਭਰਵਾਓ ਠੀਕ ਹੈ ਤੁਸੀਂ ਭੇਟਾਂ ਨਹੀਂ ਗਾ ਸਕਦੇ ਲੇਕਿਨ ਜੈਕਾਰੇ ਦੀ ਆਵਾਜ਼ ਜੈਕਾਰੇ ਨਾਲ ਤੁਸੀਂ ਜ਼ਰੂਰ ਦੇ ਸਕਦੇ ਹੋ ਔਰ ਜਿੱਥੇ ਵੀ ਜਾਗਰਣ ਹੋਵੇ ਅਸੀਂ ਨਹੀਂ ਕਹਿੰਦੇ ਇਕੱਲਾ ਜਾਗਰਣ ਹੋਵੇ ਕੀਰਤਨ ਸਤਸੰਗ ਜਾਗਰਣ ਕੋਈ ਵੀ ਹੋਵੇ ਉੱਥੇ ਜੈਕਾਰੇ ਦੀ ਆਵਾਜ਼ ਜੈਕਾਰੇ ਨਾਲ ਜ਼ਰੂਰ ਦਿਆ ਕਰੋ ਕਿਉਂਕਿ ਇਹ ਨਹੀਂ ਪਤਾ ਕਿਹਦੇ ਮੂੰਹ ਦੇ ਵਿੱਚੋਂ ਜੈ ਨਿਕਲ ਜਾਣੀ ਹੈ ਆਂਢੀ ਗੁਆਂਢੀ ਜਿੰਨੇ ਵੀ ਬੈਠੇ ਨੇ ਨਾ ਸਾਰੇ ਸੱਤ ਕੁੱਲਾ ਤੱਕ ਤਰ ਜਾਂਦੀਆਂ ਨੇ ਇੱਕ ਜੈਕਾਰਾ ਬੋਲਣ ਦੇ ਨਾਲ ਅੱਜ ਇਹ ਨਹੀਂ ਪਤਾ ਭਗਵਤੀ ਮਾਂ ਕਿਹੜੇ ਵੇਲੇ ਜੋਤ ਤੇ ਵਿਰਾਜਮਾਨ ਹੋਵੇਗੀ ਲੇਕਿਨ ਕੋਈ ਕਰਮਾਂ ਵਾਲਾ ਇਨਸਾਨ ਹੀ ਹੋਏਗਾ ਜਿਹਨੂੰ ਅੱਜ ਇਸ ਭਗਵਤੀ ਮਾਂ ਦੇ ਦਰਸ਼ਨ ਹੋਣਗੇ ਆਓ ਉਸਦੀ ਹਾਜ਼ਰੀਆਂ ਦੇ ਅੰਦਰ ਜਿੰਨੀ ਸੰਗਤ ਬੈਠੀ ਹੈ ਜੈਕਾਰੇ ਦੀ ਆਵਾਜ਼ ਦੇ ਪਤਾ ਲੱਗੇ ਵੀ ਕਿੰਨੇ ਕਿੰਨੇ ਬੰਦੇ ਨੇ ਕਿੰਨੇ ਕਿੰਨੇ ਫੁਲਕੇ ਖਾਧੇ ਤੇ ਕਿੰਨੀ ਕਿੰਨੀ ਕੌਫੀ ਦੇ ਕੱਪ ਪੀਤੇ ਬੋਲੋ ਸੱਚੇ ਦਰਬਾਰ ਕੀ ਮੈਨੂੰ ਪਤਾ ਸੀ ਨਿਆਣੇ ਹੀ ਬੋਲਣਗੇ ਵੱਡਿਆਂ ਨੂੰ ਆਵਾਜ਼ ਹੀ ਨਹੀਂ ਆਉਣੀ ਕਿਸੇ ਦੀ ਉਹ ਕਿੱਥੇ ਅੱਧੀ ਅੱਧੀ ਰੋਟੀ ਖਾਧੀ ਹੈ ਕਿਤੇ ਆਪਾਂ ਚਾਰ ਚਾਰ ਫੁਲਕੇ ਖਾ ਕੇ ਬੈਠੇ ਹਾਂ ਬੈਠੇ ਕਿ ਨਹੀਂ ਬੈਠੇ ਚਾਰ ਚਾਰ ਖਾ ਕੇ ਅੱਧੀ ਅੱਧੀ ਰੋਟੀ ਜਿਹਨਾਂ ਨੇ ਖਾਧੀ ਵੇਖੋ ਕਿੱਡੀ ਉੱਚੀ ਆਵਾਜ਼ ਆਈ ਹੈ ਜੈ ਆ ਪੜਦਾ ਨਹੀਂ ਫਟਿਆ ਬਾਕੀ ਸਾਰਾ ਕੰਮ ਪੂਰਾ ਹੋ ਗਿਆ ਬੋਲੋ ਸੱਚੇ ਦਰਬਾਰ ਕੀ ਪਤਾ ਲੱਗੇ ਜਗਰਾਤਾ ਹੋ ਰਿਹਾ ਹੈ ਅੱਜ ਰਾਜਕੁਮਾਰ ਦੇ ਕਰਦੇ ਅੰਦਰ ਠਹਿਰ ਕੇ ਸਾਰੀ ਸੰਗਤ ਨੂੰ ਨਚਾਵਾਂਗੇ ਬਕਾਇਦਾ ਇਹਨੇ ਵੀ ਜਿੰਨੀ ਸੰਗਤ ਬੈਠੀ ਹੈ ਅੱਜ ਸਾਰੇ ਨੱਚਣ ਵਾਸਤੇ ਹੀ ਹੈ ਆਓ ਹਾਜ਼ਰੀ ਭਰੀਏ ਕਿ ਕਰੋ ਕਿਰਪਾ ਆਪਣੇ ਬੱਚਿਆਂ ਤੇ ਦਿਓ ਆ ਕੇ ਸਨਮੁਖ ਦੀਦਾਰ ਸਾਨੂੰ ਕਿ ਮਾਤਰ ਸਨ ਨੇ ਨਿਮਾਣੇ ਮੁਦਦਾ ਤੋਂ ਦਿਓ ਆ ਕੇ ਆਪਣਾ ਪਿਆਰ ਸਾਨੂੰ ਆਓ ਮਾਤ ਜੀ ਤੇਰਾ ਇਹ ਦਰਬਾਰ ਸਜਾਇਆ ਹੈ
ਜੋਤ ਜਗਾ ਕੇ ਤੈਨੂੰ ਅੱਜ ਘਰ ਦੇ ਵਿੱਚ ਬੁਲਾਇਆ। ਆਓ ਹਾਜ਼ਰੀ ਆਓ ਮਾਤ ਜੀ ਤੁਹਾਡਾ ਮੰਦਰ ਸਜਾਇਆ ਏ, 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 ਜੋਤ ਜਗਾ ਕੇ ਤੁਹਾਨੂੰ ਘਰ ਚ ਬੁਲਾਇਆ ਏ, ਜੋਤ ਜਗਾ ਕੇ ਤੁਹਾਨੂੰ ਘਰ ਚ ਬੁਲਾਇਆ ਏ, ਓ ਜੋਤ ਜਗਾ ਕੇ ਤੁਹਾਨੂੰ ਘਰ ਚ ਬੁਲਾਇਆ ਏ, ਜੋਤ ਜਗਾ ਕੇ ਮੰਦਰ ਸਜਾਇਆ ਏ, ਚੰਦਨ ਦੀ ਚੌਕੀ ਉੱਤੇ ਆਸਨ ਵਿਛਾ ਕੇ ਮਾਂ,